ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ। ਬਾਈ ਆਪਾਂ ਕਿਆ ਕੰਮ ਕਰਨ ਲੱਗੇ ਅੱਜ? ਅੱਜ ਅਸੀਂ ਚਿੜੀਆਂ ਨੂੰ ਪਾਣੀ ਰੱਖਣ ਲੱਗੇ ਆ। ਅੱਛਾ, ਤੇ ਹੋਰ ਬਾਈ ਉਹਨਾਂ ਨੂੰ ਦਾਣਾ ਪਾਣੀ। ਅੱਛਾ, ਤੇ ਬੋਤਲਾਂ ਟੰਗਣੀਆਂ? ਹਾਂ, ਬੋਤਲਾਂ 'ਚ। ਤੇ ਇੱਕ ਕੰਮ ਕਰਨ ਲੱਗੇ ਜੀ, ਤੇ ਤੁਹਾਨੂੰ ਦੱਸ ਦੇ ਵੀ ਕਿੱਦਾਂ ਕਰਨਾ ਹੈ। ਬਾਈ ਤੂੰ ਕਰੂਗਾ? ਹੁਣ ਅਸੀਂ ਉਹ ਕਰਨਾ ਬਾਈ, ਹੋਰ ਪਿੰਡ ਵਾਲਿਆਂ ਨੇ ਕਰਨਾ। ਬਾਈ ਸਾਡਾ ਦਾਨ ਬੰਦ ਕਰਨ ਲੱਗ ਗਿਆ ਅੱਜ ਕੱਲ। ਚੱਲੀਏ ਬਾਈ, ਕਰੀਏ ਸ਼ੁਰੂ ਫਿਰ। ਚਲੋ ਜੀ, ਤੇ ਇੱਧਰ ਸਾਡਾ ਬਾਈ ਲੱਗਿਆ ਜੀ ਕੰਮ ਕਰਨ। ਬਾਈ ਕਿਆ ਕਰਨ ਲੱਗਿਆ? ਬਾਈ ਬੋਤਲਾਂ ਵੱਢਣ ਲੱਗਿਆ, ਜਾਨਵਰਾਂ ਤੋਂ ਪਾਣੀ ਰੱਖਣਾ। ਅੱਛਾ, ਦਰਖਤਾਂ ਪਰ ਟੰਗਣੀਆਂ ਹੈ। ਜੀ ਆ ਸਾਡਾ ਪ੍ਰੋਜੈਕਟ ਤਿਆਰ ਹੋ ਗਿਆ, ਤੇ 2 ਮੈਂ ਬਣਾ ਲਿਆ ਜੀ, ਤੇ ਆ 2 ਵੀਰ ਨੇ ਤੇ 2 ਨੀਵੇਂ ਵੀਰ ਨੇ। ਬਾਈ ਰੈਡੀ ਹੈ? ਹਾਂ, ਟੰਗ ਦੀਏ। ਤੇ ਇਹਨਾਂ 'ਚ ਪਾਣੀ ਪਾ ਕੇ ਦਰਖਤ 'ਤੇ ਟੰਗ ਦੇਣਾ ਜੀ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਚੱਲੀਏ ਬਾਈ? ਚਲੋ ਪਹਿਲਾਂ ਪਾਣੀ ਪਾਓ। ਚਲੋ ਪਾਣੀ ਪਾਈਏ। ਬਾਈ ਕਿਆ ਕਹਿੰਦਾ ਹੈ? ਪੰਛੀ ਪਾਣੀ ਮੰਗਦੇ ਆ, ਹੁਣ ਇਹਨੂੰ ਪਾਣੀ। ਅੱਛਾ, ਪੰਛੀ ਪਾਣੀ ਮੰਗਦੇ ਆ। ਪਿਓ ਕਰਦੇ ਆ। ਆਵਾਜ਼ਾਂ ਆ ਰਹੀਆਂ ਜੀ ਥੋੜੀਆਂ ਥੋੜੀਆਂ। ਤੇ ਰੋਟੀ ਯਾਰ ਪਾਣੀ ਆਪਣੇ ਚੋਗੇ ਵਾਸਤੇ ਆਸੇ ਪਾਸੇ ਗਏ ਪਏ ਜੀ। ਤੇ ਵੀਰ ਕਹਿੰਦਾ ਆਪਾਂ ਬੋਤਲਾਂ ਤੇ ਚੋਗਾ ਵਗੈਰਾ ਇੱਥੇ ਹੀ ਪਏ ਹੁੰਦੇ, ਕਹਿੰਦਾ ਉਹਨਾਂ ਵਾਸਤੇ ਮਤਲਬ ਵਧੀਆ ਹੋਊਗਾ ਜੀ, ਤੇ ਬਹੁਤਾ ਘੁੰਮਣਾ ਨਹੀਂ ਪਊਗਾ। ਆਏ ਸਾਰਿਆਂ ਨੂੰ ਟੰਗਣੇ ਚਾਹੀਦੇ ਬਾਈ ਦਰਖਤਾਂ ਪਰ ਪਾਣੀ। ਤੇ ਆ ਦੇਖੋ ਕਿੰਨੇ ਦਰਖਤ ਆ ਜੀ ਆਸੇ ਪਾਸੇ, ਤੇ ਪੰਛੀ ਵਗੈਰਾ ਰਹਿੰਦੇ ਜੀ ਇਹਨਾਂ ਦੇ।
ਤੇ ਉਹਨਾਂ ਵਾਸਤੇ ਸੌਖਾ ਹੋ ਜਾਂਦਾ ਜੀ। ਤੇ ਇੱਧਰ ਆ ਵੀਰ ਨਾਲ ਹੀ ਲੱਗੇ ਪਏ ਆ ਬਾਈ। ਫਤਿਹ ਹੋ ਗਿਆ ਇਹ ਕੰਮ? ਹਾਂ ਫਤਿਹ। ਹਾਲੇ 2 ਰਹਿੰਦੀਆਂ ਹੋਰ। ਅੱਛਾ 2 ਹੋਰ ਰਹਿੰਦੀਆਂ ਹਲੇ ਹੈ ਬਾਈ। ਹਾਂਜੀ ਇਹ ਬੋਤਲਾਂ ਤੈਨੂੰ ਸਕੀਮ ਕਿਵੇਂ ਲੱਭੀ ਬਾਈ? ਇਹ ਕਵਾੜ ਵਿੱਚ ਪਈਆਂ ਦੀਆਂ ਵਾਹਾਂ ਵੀ ਜਾਨਵਰਾਂ ਨੂੰ ਪਾਣੀ ਪਿਲਾਇਆ ਜਾਵੇ ਇਹਨਾਂ 'ਚ। ਤੇ ਅਸੀਂ ਸੋਚਿਆ ਵੀ ਇਹਨਾਂ ਦੇ ਕੰਮ ਲੈ ਲਈਏ ਕੰਮ ਵੀ ਲਈਏ ਨਾ। ਗੇਰਨੀਆਂ ਵੀ ਹੈ ਤੇ ਚਲੋ ਜੀ ਟੰਗਦੀਆਂ ਫਾਇਦਾ ਹੀ ਹੈ। ਹੁਣ ਪਾਣੀ ਪਿਲਾ ਦੇਣਾ। ਹੁਣ ਉਹ ਬੈ ਖੜੇ ਆ ਮੋਰ, ਆਉਂਗੇ ਪਾਣੀ ਪੀਉਂਗੇ ਉਹਨਾਂ ਨੂੰ ਵੀ ਪਤਾ ਲੱਗੂ। ਪੰਛੀ ਵਗੈਰਾ ਤੇ ਨਾਲੇ ਇੱਕ ਤਰ੍ਹਾਂ ਦੀ ਸੀਸੇ ਮਿਲਣੀ ਹੈ। ਹਾਂ ਨਹੀਂ ਚਾਹੀਦਾ ਜ਼ਰੂਰੀ ਆ ਪਾਣੀ ਯਾਰ। ਹੁਣ ਆਪਾਂ ਤਾਂ ਪੀ ਜਾਂਦੇ ਆ, ਇਹਨਾਂ ਨੂੰ ਕਿੱਥੇ ਤੇ ਪੀ ਮਿਲੂਗਾ। ਉਹੀ ਤਾਂ ਹੈ। ਇਹ ਕੁਆੜਮਾਂ ਵੀ ਪਈਆਂ ਤੇ ਚੱਲ ਅਸੀਂ ਕਿਹਾ ਕਿਤੇ ਵੀ ਟੰਗੇ ਦਈਏ। ਪੰਛੀ ਵਗੈਰਾ ਵੀ ਦੂਰ ਜਾਂਦੇ ਆ ਤੇ ਪੀਲੇ ਕਰੂੰਗੇ। ਉਹੀ ਤਾਂ ਗੱਲ ਆ। ਹਾਂ ਬਾਈ ਹੁਣ ਪਾਣੀ ਪਾਈਏ ਇਹਨੂੰ ਟੰਗੀਏ ਹਨਾ। ਅੱਛਾ ਪਾਣੀ ਪਾ ਕੇ ਟੰਗ ਦੇਣਾ। ਬਾਕੀ ਸਾਰੇ ਟੰਗਦੇ ਆ। ਪੰਛੀ ਵੀ ਕੁਛ ਕਰਨ ਲੱਗ ਗਿਆ ਅੱਜ ਕੱਲ ਬਾਈ। ਸਾਡਾ ਉਹ ਬਾਈ ਕਰਨੇ ਪੈਂਦੇ ਆ, ਬੰਦੇ ਦਾ ਕਰਦਾ ਹੀ ਕਰਦਾ ਏ। ਹੋਰ। ਹਾਂ ਬਾਈ ਹਾਂਜੀ ਆ ਕੇ ਲੈ ਆਇਆ ਵੀਰ। ਇਹ ਬਾਈ ਰੋਟੀ ਵੀ ਪਾਉਣੀ ਇਹਨਾਂ ਨੂੰ, ਜਾਨਵਰਾਂ ਨੂੰ ਚੌਲ ਪਾਉਣੇ ਆ। ਅੱਛਾ ਹੋਰ ਤੇ ਨਾਲੇ ਰੋਟੀ ਖਾਉਂਗੇ ਨਾਲੇ ਪਾਣੀ ਪੀਉਂਗੇ ਨਾਲੇ ਆਹ ਖਾਉਂਗੇ ਦਾਣਾ ਵਗੈਰਾ। ਹਾਂ ਦਾਣੇ ਚੌਲ ਸਾਰਾ ਕੁਝ ਹੈ। ਹਾਂ ਚੱਲ ਪਾ ਦੇ ਫਿਰ। ਬਾਈ ਹਾਂਜੀ ਇਹ ਕੀ ਕਰਦਾ ਹੁਣ ਤੂੰ? ਕੀੜੀਆਂ ਨੂੰ ਵੀ ਪਾਉਣਾ ਦੇਖ। ਕੀੜੀਆਂ ਹੈਗੀਆਂ ਉਰੇ? ਹਾਂ ਅੱਛਾ ਕੀੜੀਆਂ ਵਗੈਰਾ ਵੀ ਬਾਈ ਨੇ ਸਾਰਿਆਂ ਨੂੰ ਪਾਉਣਾ ਬਾਈ। ਕੀੜੀਆਂ ਵਗੈਰਾ ਨੂੰ ਵੀ ਬਾਈ ਪਾਣਾ ਜ਼ਰੂਰੀ ਹੁੰਦਾ ਹੈ? ਹੋਰ ਇਹ ਵੀ ਆਪਣੇ ਘਰਾਂ ਨੂੰ ਦਾਣਾ ਪੱਕਾ ਲੈ ਜਾਉਂਗੀਆਂ ਹੁਣ। ਅੱਛਾ ਢੋਂਦੀਆਂ ਇਹ ਵੀ ਆਪਣੇ ਉਹਦੇ ਚ ਨੂੰ ਇਹਨਾਂ ਦੇ ਬੱਚੇ ਹੁੰਦੇ ਨੇ ਮੈਂ ਬਾਈ? ਹੋਰ ਅੱਛਾ ਆਪਣੇ ਬੱਚਿਆਂ ਵਾਸਤੇ ਦਾਣੇ ਲੈ ਜੂਗੀਆਂ। ਜਮਾ ਰੱਖਦੀਆਂ ਇਹ। ਹੈ ਜਮਾ ਰੱਖਦੀਆਂ ਇਹ ਰਾਤਾਂ ਨੂੰ। ਹਾਂ ਬਾਈ ਕਿੱਦਾਂ ਲੱਗਿਆ ਤੈਨੂੰ ਵੀ ਏਦਾਂ ਬੋਤਲਾਂ ਵਗੈਰਾ ਟੰਗ ਕੇ? ਬਹੁਤ ਵਧੀਆ ਲੱਗਿਆ ਵੀ ਜਾਨਵਰ ਵੀ ਪਾਣੀ ਪੀਉਂਗੇ ਤੇ ਦਾਣਾ ਪੱਕਾ ਕੀੜੀਆਂ ਵਾਸਤੇ ਸਾਰਾ ਵਾਸਤੇ ਚਾਹੀਦਾ ਇਹ। ਚੰਗਾ ਕੰਮ ਹੈ ਕਿ ਮਾੜਾ ਇਹ? ਮਾੜਾ ਨਹੀਂ ਹੈਗਾ, ਚੰਗਾ ਕੰਮ ਹੈ। ਤੇ ਨਾਲੇ ਬੋਤਲਾਂ ਵਗੈਰਾ ਕੰਮ ਆ ਗਈਆਂ। ਹਾਂ ਬੋਤਲਾਂ ਕੰਮ ਆ ਗਈ ਆਪਣੇ। ਤੇ ਵਿਹਲੇ ਵੀ ਤੇ ਅਸੀਂ ਕਿਹਾ ਚੱਲ ਵੀ ਇੱਕ ਕੰਮੇ ਕਰ ਲਈ ਹੈ ਬਾਈ। ਹਾਂਜੀ ਹਾਂ ਠੀਕ ਹੈ ਕਰਿਆ। ਬਹੁਤ ਵਧੀਆ ਤੇ ਕਰਿਆ। ਬਾਈ ਕੋ ਪਈਆਂ ਤੇ 2-3 ਬੋਤਲਾਂ ਮੇਰੇ ਕੋ ਪਈਆਂ ਤੀਆਂ। ਚੱਲ ਕਿ ਨਹੀਂ ਕੁਆੜੀਆਂ ਤਾਂ ਦੇਣੀ ਤੇ ਅਸੀਂ ਕਿਹਾ ਕੰਮ ਲੈ ਲਿਆ। ਲਾਹੌਰ ਵਧੀਆ ਰੱਖਣਾ ਬਾਈ, ਪਾਣੀ ਵਾਸਤੇ ਰੱਖੋ ਜਾਨਵਰਾਂ ਵਾਸਤੇ। ਤੇ ਇੱਕ ਅੱਧੀ ਤਾਂ ਆਪਾਂ ਲਾਏ ਸਾਦੇ ਕਿਤੇ ਦਰਖਤ ਵਜੇ, ਬਹੁਤਿਆਂ ਨਹੀਂ ਲਾਉਣੀਆਂ। ਚਲੋ ਵੀ ਕਿਸੇ ਦਾ ਫਾਇਦਾ ਹੋ ਜਵੇ। ਤੇ ਉਹ ਦੇਖੋ ਸਾਹਮਣੇ ਕਿੰਨੇ ਪੰਛੀ ਬੋਲਦੇ ਜੀ। ਉਹ ਸਾਹਮਣੇ ਲੱਗੇ ਪਈ ਦਾਣੇ ਖਾਣ ਪੰਛੀ। ਹਾਂ ਬਾਈ ਹਾਂਜੀ ਹਾਂ ਕਰ ਦਈਏ ਵੀਡੀਓ ਬੰਦ ਫਿਰ? ਬੰਦ ਕਰ ਦੇ। ਚਾ ਕਰਦੇ ਫਿਰ ਬੰਦ।
ਚੱਲ ਈਮੇਲ ਕਰੂਗਾ ਹੁਣ। ਨਹੀਂ ਅੱਜ ਬਾਈ ਤੂੰ ਰੱਖਣਾ ਕਰਦਾ ਕਰਨੀ ਨਹੀਂ ਆਉਂਦੀ ਐ ਕਰਦੇ ਆ ਬਾਈ। ਹੋਰ ਕੀ ਕਰਦੇ? ਕਮੈਂਟ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ, ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਨਹੀਂ ਮੈਨੂੰ ਕਹਿਣਾ। ਠੀਕ ਆ ਜੀ, ਸਾਡੀ ਅੱਜ ਦੀ ਵੀਡੀਓ ਇੱਥੇ ਤੱਕ ਜਿਹੜੀ ਜੀ। ਚੀਜ਼ ਕਹਿਣੀ ਕਿੱਦਾਂ ਨਹੀਂ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਰਦੇ ਨੇ ਮੈਂ ਫਿਰ ਕਰਦੇ ਹਾਂ ਜੀ।